ਸਤਿ ਸ਼੍ਰੀ ਅਕਾਲ ਜੀ। ਸਵੇਰੇ ਨਾ ਮੈਂ ਮਿੱਟੀ ਸਿੱਟੀ ਜਾਂਦਾ ਸੀ, ਉਥੋਂ ਕਿਤੇ ਕਈ ਦੇ ਅੱਗੇ ਆ ਗਈ ਤੇ ਬਚ ਗਈ ਵਿਚਾਰੀ, ਪਰ ਕਈ ਵੱਜੀ ਨਹੀਂ ਮੇਰੇ ਤੋਂ। ਤੇ ਪਤਾ ਨਹੀਂ ਇਹ ਡਿੱਗੀ ਥੱਲੋਂ ਨਿਕਲੀ ਹੈ ਮਿੱਟੀ ਦੇ ਜਾਂ ਉੱਤੋਂ ਡਿੱਗੀ ਹੈ, ਉੱਡ ਸਕਦੀ ਨਹੀਂ ਸੀ। ਤੇ ਮੈਂ ਚੱਕ ਕੇ ਘਰੇ ਲਿਆਇਆ, ਪਾਣੀ ਰੱਖਿਆ ਇਹਦੇ ਵਾਸਤੇ, ਰੋਟੀਆਂ ਪਾਈਆਂ। ਉੱਡਦੀ ਹੁਣ ਵੀ ਨਹੀਂ। ਸਵੇਰੇ ਜ਼ਿਆਦਾ ਬੇਹੋਸ਼ ਜੀ ਸੀ ਤੇ ਕੋਸੇ ਅੱਗੇ ਨਾਲੋਂ ਫਰਕ ਹੈ, ਉਹਨੂੰ ਪਾਣੀ ਪੂਣੀਆਂ ਨੇ ਪੀਤਾ ਮੇਰੇ ਖਿਆਲ। ਹੁਣ ਇਹ ਕਾਲਜ ਦੇ ਆਲੇ ਦੁਆਲੇ ਗੇੜੇ ਕੱਢੀ ਜਾਂਦੀ ਆ, ਉਹਨੇ ਪਤਾ ਨਹੀਂ ਵੀ ਕਦੋਂ ਠੀਕ ਹੁੰਦੀ ਹੈ। ਇਹਨੂੰ ਹੈ ਕਿ ਗਰਮੀ ਲੱਗੀ ਹੈ ਕਿ ਕੀ ਚੱਕਰ ਹੈ। ਜੇ ਗਿੱਝ ਗਈ ਤੇ ਆਪਾਂ ਇੱਥੇ ਰੱਖ ਲੈਣਾ ਇਹਨੂੰ।